ਹੋ ਇਹਨਾਂ ਲਫ਼ਜ਼ਾਂ ਵਿੱਚ ਗਮ ਪਰੋਣ ਦੀ ਆਦਤ ਪੈ ਗਈ ਆ, ਕੱਲਿਆਂ ਲੁਕ ਲੁਕ ਕੇ ਰੋਣ ਦੀ ਆਦਤ ਪੈ ਗਈ ਆ। ਦੁੱਖ ਤਾਂ ਬਹੁਤ ਸਹਿੰਦੇ ਆ ਪਰ ਕਿਸੇ ਨੂੰ ਨਾ ਦੱਸਦਾ, ਕਦੇ ਦਿਲ ਦੇ ਅੰਦਰ ਝਾਕ ਕੇ ਦੇਖੀ ਮੈਂ ਸਿਰਫ ਬਾਹਰੋਂ ਹੀ ਹੱਸਦਾ, ਸਿਰਫ ਬਾਹਰੋਂ ਹੀ ਹੱਸਦਾ। ਤੇਰੇ ਜਾਣ ਬਾਅਦ ਕਿੰਨਾ ਤੜਪਿਆ ਤੇਰੇ ਲਈ ਇਹ ਮੈਨੂੰ ਹੀ ਪਤਾ, ਜਾਂਦੀਆਂ ਨੇ ਉਹਨੂੰ ਦੱਸਿਆ ਵੀ ਨਹੀਂ ਕਿਉਂ ਹੋਈ ਸੀ ਖਫਾ। ਤੇਰੇ ਮੇਰਾ ਮਿਲਣਾ ਸ਼ਾਇਦ ਇੱਕ ਇਤਫਾਕ ਹੀ ਸੀ, ਮੇਰਾ ਤੈਨੂੰ ਇੰਨਾ ਚਾਹੁਣਾ ਤੇਰੇ ਲਈ ਮਜ਼ਾਕ ਹੀ ਸੀ। ਇਹਨੂੰ ਕਿਹਾ ਸੀ ਕਿ ਇਹ ਦਿਲ ਨੇ ਵੀ ਉਦੋਂ ਕਿੱਥੇ ਸੁਣੀ ਸੀ, ਇਹਨੂੰ ਕਿਹਾ ਸੀ ਟਲ ਜਾ, ਇਹ ਰਾਹਾਂ 'ਚ ਜਾਣ ਦਾ ਕੋਈ ਫਾਇਦਾ ਨਹੀਂ, ਇਹ ਜ਼ਿੰਦਗੀ ਦੀ ਕਿਤਾਬ ਮਿੱਤਰਾ ਕੋਈ ABC ਦਾ ਕਹਿੰਦਾ ਨਹੀਂ। ਵੀ ਜ਼ਿਆਦਾ ਕਰਕੇ ਮੈਨੂੰ ਛੱਡਿਆ, ਪਿਆਰਾਂ ਦੇ ਬਾਣੇ ਮਤਲਬ ਹੀ ਕੱਢਿਆ। ਮੈਂ ਤਾਂ ਸੋਚਿਆ ਸੀ ਕਿ ਆਪਣੇ ਰਿਸ਼ਤੇ ਦਾ ਇੱਕ ਅਲੱਗ ਹੀ ਅੰਦਾਜ਼ ਹੋਵੇ, ਮੈਂ ਤੇਰਾ ਸੰਗੀਤ ਤੇ ਤੂੰ ਮੇਰਾ ਸਾਥ ਦੇਵੇਂ, ਮੈਂ ਤੇਰਾ ਸੰਗੀਤ ਤੇ ਤੂੰ ਮੇਰਾ ਸਾਥ ਦੇਵੇਂ। ਪਰ ਤੂੰ ਪਿਆਰਾਂ ਦੀ ਕਦਰ ਕਿੱਥੇ ਜਾਣੀ, ਤੂੰ ਤਾਂ ਵਪਾਰ ਹੀ ਕਰਨਾ ਸੀ, ਬੇਪਨਾ ਹੋ ਤੇਰੇ ਪਿਆਰ 'ਚ ਮੇਰਾ ਲਿਖਿਆ ਪੜਨਾ ਸੀ। ਇਸ਼ਕ ਤਾਂ ਦਰਿਆ ਇਹੀ ਜਿਹੜਾ ਹੀ ਚੜੇ ਖਾਣ ਨੂੰ ਨਹੀਂ ਪਤਾ ਲੱਗਦੀ, ਇਹ ਉਹੀ ਸਮਝਦਾ ਜਿਹਦੇ ਪਿਆਰ ਸੱਚੇ ਦੀ ਲਾਲ ਜਗਦੀ। ਸੱਚਾ ਪਿਆਰ ਨਸੀਬ ਨਹੀਂ ਹੁੰਦਾ ਕਿਸੇ ਨੂੰ, ਪਰ ਤੂੰ ਤਾਂ ਪਾਗੇ ਗਵਾਇਆ ਏ, ਉਹ ਛੱਡ ਦੇ ਇਸ਼ਕ ਦੇ ਸੌਦੇ ਕਰਨਾ, ਤੂੰ ਦਿਲ ਦਾ ਅਖਬਾਰ ਬਣਾਇਆ ਏ, ਤੂੰ ਦਿਲ ਦਾ ਅਖਬਾਰ ਬਣਾਇਆ। ਬਸ ਇਹ ਵੀ ਚਾਹੁੰਦਾ ਕਿ ਤੈਨੂੰ ਤੇਰੀ ਗਲਤੀ ਦਾ ਅਹਿਸਾਸ ਹੋਵੇ, ਵਾਪਿਸ ਆਵੇਂ ਜਦ ਤੂੰ ਮੇਰੇ ਕੋਲ, ਤੇਰੇ ਸਾਹਮਣੇ ਮੇਰੀ ਲਾਸ਼ ਹੋਵੇ, ਤੇਰੇ ਸਾਹਮਣੇ ਮੇਰੀ ਲਾਸ਼।